ਮਿੱਤਰੋ ਗੁੱਡ ਮਾਰਨਿੰਗ, ਕੀ ਹਾਲ ਚਾਲ ਹੈ ਤੁਹਾਡੇ ਸਾਰੇ ਜਣੇ ਨੇ। ਵੈਲਕਮ ਬੈਕ ਹੈ ਮਿਸਟਰ ਐਂਡ ਮਿਸਿਸ ਰੀਹਲ ਵਲੌਗ ਦੇ ਵਿੱਚ। ਅਤੇ ਅੱਜ ਦੀ ਗੁੱਡ ਮਾਰਨਿੰਗ ਵਧੀਆ ਹੋਈ ਕਿਉਂਕਿ 8 ਵਜੇ ਤੋਂ ਪਹਿਲਾਂ ਮੈਂ ਉੱਠ ਕੇ ਸਾਰਾ ਕੰਮ ਕਰ ਲਈ, ਨਹਾ ਧੋ ਕੇ ਤਿਆਰ ਹੋ ਕੇ 8:30 ਵਜੇ ਟਿੱਚ ਖੜਾ। ਅੱਜ ਜਸਮੀਤ ਕੌਰ ਵੀ ਕੁਛ ਨਹੀਂ ਕਹਿ ਸਕਦੀ। ਹਾਂ, ਖਾਈ ਪੀਆ ਹੋ ਰਿਹਾ ਕਿੱਦਾਂ ਵੜ ਜਾਂਦੀ ਨਾ, ਕੁਛ ਅੱਗੇ ਰਿਪਲਾਈ ਨਹੀਂ, ਕੋਈ ਕੁਛ ਨਹੀਂ। ਮੈਨੂੰ ਹੋ ਗਿਆ ਅੱਜ ਹਫ਼ਤਾ ਆਉਣ ਵਾਲਾ ਪੂਰਾ, ਮਤਲਬ ਇਹ ਲਾ ਲਓ ਇੱਕ ਅੱਧਾ ਦਿਨ ਅੱਗੇ ਪਿੱਛੇ ਹੀ ਹੋਊਗਾ। ਮੰਮੀ ਨੂੰ ਛਾਣਨਾ ਹੁੰਦਾ ਅਤੇ ਮੈਂ ਛੋਟੇ ਕੱਪ 'ਚ ਪਾ ਲਾ। ਚਲੋ ਤੁਸੀਂ ਨਹੀਂ ਪੀਣਾ, ਓਕੇ। ਅਤੇ ਇਹ ਹੈਗੀ ਹੈ ਜੀ ਚਾਹ, ਅੱਜ ਤੋਂ ਇਹ ਵਾਲੀ ਚਾਹ ਪੀਣੀ ਚਾਲੂ ਕੀਤੀ ਹੈ ਮੈਂ। ਅਤੇ ਕਿਹੜੀ ਅਰਜੁਨ ਛਾਛ, ਛਾਛ ਪਤਾ ਨਹੀਂ ਕੀ ਕਹਿੰਦੇ ਰਹਿੰਦੇ, ਜੋ ਵੀ ਕਹਿੰਦੇ ਆ। ਹੁਣ ਤਾਂ ਆਪਾਂ ਇਹ ਪੀਣੀ ਆ ਥੋੜ੍ਹੇ ਦਿਨ। ਅਤੇ ਦੂਜੀ ਗੱਲ, ਪਤਲੇ ਹੋ ਰਹੇ ਹਾਂ, ਥੋੜ੍ਹਾ ਜਿਹਾ ਲੋੜ ਆ, ਸਰੀਰ ਆਊਟ ਆਫ ਕੰਟਰੋਲ ਹੋ ਜਾਵੇ ਉਸ ਤੋਂ ਪਹਿਲਾਂ ਰੋਕ ਲਓ। ਅਤੇ ਤੁਸੀਂ ਤੁਹਾਨੂੰ ਸਾਰੇ ਜਣਿਆਂ ਨੂੰ ਵੀ ਇਹੀ ਆ ਕਿ ਭਰਾ ਜਿੱਥੇ ਭਟੂਰੇ, ਸਮੋਸੇ, ਬ੍ਰੈਡ ਪਕੌੜੇ, ਪਕੌੜੇ, ਨਾਨ, ਇਹ ਦੂਰੋਂ ਦੂਰੋਂ ਹੀ ਜਿੱਥੇ ਦਿਖ ਜਾਵੇ ਨਾ ਉੱਥੋਂ ਹੀ ਪਤਲੀ ਗਲੀ ਲੈ ਲਓ। ਸਹੀ ਗੱਲ ਹੈ। ਐਡੀਟਿੰਗ ਕਰ ਰਹੀ ਹੈ, ਨਾਲ ਖਾ ਰਹੀ ਹੈ ਭਿੰਡੀ, ਨਾਲ ਖਾ ਰਹੀ ਹੈ ਪਨੀਰ ਕੱਟ, ਪਿਆਜ਼ ਟਮਾਟਰ ਜ਼ਿਆਦਾ ਵਾਲੀ ਸਬਜ਼ੀ। ਇਹ ਨਾ ਜਿਸ ਦਿਨ ਦੁੱਧ ਬੁੱਧ ਫਟ ਜਾਂਦਾ ਨਾ ਉਸ ਦਿਨ ਇਹ ਕੰਮ ਕਰਦੇ ਨੇ ਜ਼ਿਆਦਾਤਰ। ਪਨੀਰ ਕੱਟ, ਪਨੀਰ ਦੇ ਵਿੱਚ ਪਿਆਜ਼ ਅਤੇ ਟਮਾਟਰ ਜ਼ਿਆਦਾ ਪਾ ਲਓ, ਇਹਨਾਂ ਦੇ ਆਪਣੇ ਟੋਟਕੇ ਨੇ। ਅਤੇ ਬਾਕੀ ਅੱਜ ਆਪਾਂ ਚੱਲਦੇ ਹਾਂ, ਤੁਹਾਨੂੰ ਸਾਰਿਆਂ ਨੂੰ ਪਹਿਲਾਂ ਗੁੱਡ ਮਾਰਨਿੰਗ ਹੈ। ਅਤੇ ਹੁਣ ਆਪਾਂ ਜਾਵਾਂਗੇ ਪਹਿਲੇ ਜਸਮੀਤ ਨੂੰ ਛੱਡਣ, ਫਿਰ ਜਾਵਾਂਗੇ ਆਪਾਂ ਗੁਰਦੁਆਰੇ ਸਾਹਿਬ ਨਾਲ ਵੀ ਛੱਡਾਂਗੇ, ਅਤੇ ਘਰ ਆਵਾਂਗੇ, ਫਿਰ ਵਰਕਸ਼ਾਪ ਜਾਵਾਂਗੇ। ਅਤੇ ਅਲੋਏ ਕਿੱਦਾਂ ਲੱਗੇ ਦੱਸਿਓ ਜ਼ਰੂਰ, ਇਹਨੇ ਤਾਂ ਹੁਣ ਤੱਕ ਦੇਖੇ ਨਹੀਂ ਦੇ ਰਹੇ, ਆਖਿਰ ਹੁਣ ਕੈਚਅਪ ਕਰਾਂਗੇ। ਠੀਕ ਹੈ, ਇਹ ਤੇਰੇ ਰਿਐਕਸ਼ਨ ਹੁਣ ਕੈਚਅਪ ਕਰਾਂਗੇ ਅਲੋਏ ਵੀਲ 'ਤੇ, ਹੈ ਨਾ। ਅਤੇ ਇੱਕ ਚੀਜ਼ ਹੋਰ ਦੱਸਾਂ, ਅੱਜ ਤੱਕ ਆਪਾਂ 17 ਇੰਚ ਤੋਂ ਉੱਤੇ ਕਦੀ ਨਹੀਂ ਪਵਾਏ ਸੀ ਆਪਣੀ ਕਿਸੇ ਵੀ ਗੱਡੀ ਦੇ ਵਿੱਚ। ਅਤੇ ਇਸ ਵਾਰ ਆਪਾਂ ਜਦੋਂ ਵੱਡੇ ਟਾਇਰ, ਵੱਡੇ ਅਲੋਏ ਸਭ ਪਵਾਏ ਨਾ, ਅਤੇ ਫੀਲਿੰਗ ਜਿਹੜੀ ਆਈ ਸੀ ਫਾਰਚੂਨਰ ਵਾਲੀ ਆ ਰਹੀ ਸੀ ਉਸ 'ਚ, ਅਤੇ ਉਹ ਫੀਲਿੰਗ ਜਿਹੜੀ ਸੀ ਨਾ, ਉਹ ਫੀਲਿੰਗ ਜਸਮੀਤ ਇੱਦਾਂ ਦੀ ਆ ਰਹੀ ਸੀ, ਪਤਾ ਨਹੀਂ ਕਿੰਨੇ ਕੁ ਪੈਸੇ ਲੱਗਣੇ ਆ, ਕੀ ਦੱਸਾਂ ਮੈਂ ਤੈਨੂੰ। ਮੈਨੂੰ ਟਾਇਰ ਪਸੰਦ ਆਇਆ ਸੀ 20,000 ਰੁਪਏ ਦਾ ਇੱਕ ਟਾਇਰ ਸੀ, ਨਾ ਭਾਜੀ ਇਜ਼ ਆਊਟ ਆਫ ਕੰਟਰੋਲ ਬਜਟ, ਇਨ ਬਜਟ 'ਚ ਲਿਆਓ, ਹੈ ਨਾ ਵੀ। ਕਿਆ ਕਹਿਣਾ ਚਾਹੋਗੇ, ਕੁਛ ਮੂੰਹ ਸੇ ਫੁੱਟ ਵੀ ਲਓ, ਬਸ ਤੁਸੀਂ ਗੜਦੇ ਨੂੰ ਹਿਲਾਉਣ ਲੱਗੇ ਹੋਏ। ਰੋਟੀ ਇੰਨੀ ਦੇਰ ਹੋ ਗਈ ਤੈਨੂੰ ਉੱਥੇ ਖੜੇ ਹੋ ਕੇ ਬੋਲ ਰਹੇ ਸੀ ਹੁਣ ਵੀ। ਇਹ ਕੁਛ ਨਹੀਂ ਹੈ, ਹੈਂਗ ਮੋਡ 'ਚ ਰਹਿੰਦੀ ਹੈ, ਸੌਣ ਵਾਲੇ ਮੋਡ 'ਚ ਰਹਿੰਦੀ ਹੈ। ਹੁਣ ਇਹਨੂੰ ਪਤਾ ਲੱਗ ਜਾਏ ਬੈਂਕ ਦੀ ਛੁੱਟੀ ਹੈ, ਇਹ ਹੁਣ ਇੱਕ ਪੱਛ ਬਟਨ ਦਬਾਉਣਾ ਜਸਮੀਤ ਕੌਰ ਗਿਆ ਯਾਰ, ਹੁਣ ਹੀ ਚਾਹੀਦੀ ਸੀ। ਰੱਬ ਮਿਹਰ ਕਰੇ ਆਪਾਂ ਬੈਂਕ ਹੀ ਖੋਲੋ, ਮੈਂ ਤਾਂ ਪਹਿਲਾਂ ਹੀ ਕਹਿੰਦਾ ਮੇਰਾ ਪਿਓ ਏਟੀਐਮ, ਉਹ ਵੀ ਕਹਿ ਸਕਦੀ ਹੈ ਮੇਰਾ ਬਾਪੂ ਏਟੀਐਮ, ਹਾਂ ਕਹੇਗੀ ਕਹੇਗੀ ਉਹ ਮੇਰਾ ਪਿਓ ਬੈਂਕਰ ਹੈ, ਬੈਂਕ ਹੈਗਾ ਪੂਰਾ, ਜਦੋਂ ਚਾਹੇ ਮਰਜ਼ੀ ਉਦੋਂ ਪੈਸੇ ਲੈ ਸਕਦੀ ਹੈ ਮੈਂ ਪਿਓ ਤੋਂ, ਕਹੇਗੀ। ਠੀਕ ਹੈ, ਇਹ ਮੇਰੀ ਸ਼ਰਤ ਹੈ ਬਈ, ਇਹ ਚੀਜ਼ ਮੈਂ ਤੁਹਾਨੂੰ ਕਹਿ ਰਿਹਾ, ਮੇਰਾ ਉਹਨੇ ਉਹਨੂੰ ਜਿੱਥੇ ਲੋੜ ਹੈ ਮੈਂ ਆਪਾਂ ਖੜੇ ਹਾਂ, ਹਾਂ ਪੈਸੇ ਵੀ ਜਿੱਥੇ ਚਾਹੀਦੇ ਆਪਾਂ ਨਾਲ ਖੜੇ ਹਾਂ ਉਹਦੇ ਲਈ। ਉਹ ਕਹੇਗੀ ਚਾਰ ਬੰਦੇ ਵਿੱਚ ਖੜਾ, ਮੇਰਾ ਪਿਓ ਬੈਂਕ ਹੈ ਮੇਰਾ, ਮੈਂ ਜਦੋਂ ਮਰਜ਼ੀ ਚਾਹੇ ਲੈ ਸਕਦੀ ਹਾਂ ਉਹਦੇ ਤੋਂ, ਹਾਂ ਠੀਕ ਹੈ ਨਾ। ਪਰ ਲੇਕਿਨ ਗੰਦੀ ਚੀਜ਼ਾਂ ਲੈਣੀ ਭਾਈ ਕੋਈ ਨਹੀਂ, ਆਪਾਂ ਉਹਨੂੰ ਕਾਫੀ ਹੱਦ ਤੱਕ ਨਾ ਉਹਨੂੰ ਜਿਸ ਅਨਾਜ ਨੂੰ ਇਹੋ ਜਿਹੀ ਚਾਹੁੰਦੇ ਹਾਂ ਕਿ ਬਣਾਉਣਾ ਕਿ ਉਹ
ਵੀ ਦਿੱਕਤਾਂ ਹੋਵੇ ਨਾ ਤੇ ਉਹਨੂੰ ਸਾਡੇ ਦੋਨਾਂ ਤੋਂ ਪਹਿਲਾਂ ਆਪ ਹੀ ਉਸ ਦਿੱਕਤ ਤੋਂ ਨਿਕਲ ਕੇ ਬਾਹਰ ਆ ਜਾਂਦੇ ਨੇ, ਹੈਨਾ ਵੀ ਸਟਰੋਂਗ। ਹੁਣ ਐ ਪਈਏ ਮੰਮੀ ਦਾ ਕੌੜਾ ਜਿਹੜਾ ਵੀ ਮਤਲਬ ਅਰਜੁਨ ਕੌੜਾ ਮੰਮੀ ਦਾ ਜੀ ਸਵਾਦ ਹੈ। ਹਾਂ ਲੋ ਜੀ ਦੇਖ ਲੈ ਮੈਂ ਲੋਏ ਵੀ ਤੇ ਵਧੀਆ ਲੱਗ ਰਿਹਾ। ਮੈਂ ਇਹਨੂੰ ਕਹਿ ਰਹੀ ਹਾਂ ਆਰਟੀਕਾ 'ਚ ਵੀ ਇੱਦਾਂ ਤਾਂ ਨਹੀਂ ਸੀ, ਕਹਿੰਦੇ ਨਹੀਂ ਆਰਟੀਕਾ 'ਚ ਦੂਜੇ ਸੀਗੇ, ਪਰ ਜੋ ਵੀ ਹੈ ਵਧੀਆ ਲੱਗ ਰਿਹਾ ਹੈ ਨਾ। ਮੋਡੀਫਾਈਡ ਹੱਬ ਵੀ ਨਹੀਂ ਪਾਤਾ। ਚਲੋ ਚੱਲੇ, ਅਨਾਜ ਔਰ ਮੰਮੀ ਨਹਾ ਰਹੇ ਨੇ ਅਤੇ ਕਿਉਂਕਿ ਨਾਲ ਵੀ ਸਕੂਲ ਛੱਡਦੇ ਟਾਈਮ ਹੈ ਨਾ ਮੰਮੀ ਨਾਲ ਜਾਂਦੇ ਅੱਜ ਕੱਲ੍ਹ, ਕਿਉਂਕਿ ਗੁਰਦੁਆਰਾ ਸਾਹਿਬ ਜਾ ਰਹੇ ਨੇ ਰੋਜ਼ ਅਤੇ ਅੱਛੀ ਗੱਲ ਹੈ ਜਾਣਾ ਚਾਹੀਦਾ। ਪਹਿਲਾਂ ਮੈਂ ਅਰਜੀਤ ਰੋਜ਼ ਜਾਂਦੇ ਸੀ, ਹੁਣ ਆਪਾਂ ਨੂੰ ਟਾਈਮ ਨਹੀਂ ਮਿਲਦਾ, ਛੁੱਟੀ ਵਾਲੇ ਦਿਨ ਚਲੇ ਜਾਈਦਾ ਹੈ ਨਾ। ਇਹ ਲੱਗ ਗਿਆ ਨਾ ਚੜ੍ਹਨ 'ਚ ਆਸਾਨੀ ਹੁੰਦੀ ਹੈ, ਨਹੀਂ ਤਾਂ ਚੜ੍ਹਿਆ ਨਹੀਂ ਸੀ ਜਾਂਦਾ ਹੁੰਦਾ ਇੱਥੇ। ਆਫਿਸ ਆ ਗਿਆ ਤੁਹਾਡਾ, ਚਲੋ ਆ ਗਿਆ ਜੀ, ਹੋ ਗਿਆ ਬੈਂਕ ਹੋ ਗਿਆ, ਚਲੋ ਚਲੋ ਬਾਏ। ਬਹੁਤ ਲੈ ਲੈ ਤੁਸੀਂ, ਓ ਫੇਰ ਨਿਕਲ ਗਿਆ ਇਹਦਾ ਸੂਈ ਜੀ। ਸੂਈ ਕਿੱਥੇ ਹੁਣ? ਆਪ ਜਮ ਜਾਓ, ਠੀਕ ਹੈ? ਬਹੁਤ ਆਪਨੇ ਪੇਜ ਨਿਕਲ ਜਾਂਦਾ ਇਹਦਾ, ਐਨ ਜੱਟ ਕੇ ਆਪਨੇ ਮਜੇ ਲੈ ਲਈਏ। ਚਲੋ ਚਲੋ ਬਾਏ, ਆਪਣੀ ਪੋਜੀਸ਼ਨ ਮੇ ਪਹੁੰਚ ਚੁੱਕੇ ਉੱਤਰ ਪਲੇਨ ਸੇ। ਬਾਏ, ਓਕੇ ਬਾਏ। ਬੰਦ ਕਰਕੇ ਜਾ ਦਰਵਾਜ਼ਾ, ਦਰਵਾਜ਼ਾ ਬੰਦ ਦਰਵਾਜ਼ਾ ਕਿਹਨੇ ਬੰਦ ਕਰਨਾ? ਦਰਵਾਜ਼ਾ ਬੰਦ ਕਰ ਪ੍ਰੋਪਰ। ਹਾਂ ਇਹ ਚੀਜ਼ ਕਰਾਉਣੀ ਚਾਹੀਦੀ ਹੈ। ਚਲੋ ਹਾਂਜੀ, ਫੇਰ ਆਪਾਂ ਮੈਂ ਤੇ ਮੰਮਾ ਘਰੋਂ ਨਿਕਲ ਪਏ ਸੀ। ਮੈਂ ਵਲੌਗ ਨਹੀਂ ਬਣਾਇਆ ਕਿਉਂਕਿ ਆਉਂਦੇ ਸਾਰ ਬਸ ਭੱਜ ਤੋੜ ਫਟਾਫਟ ਹੋਈ ਤੇ ਨਾ ਉਦੋਂ ਸਕੂਲ ਛੱਡ ਕੇ ਮੰਮੀ ਮੇਰੇ ਨਾਲ ਨੇ। ਮੰਮੀ ਕੀ ਹਾਲ ਚਾਲ ਹੈ? ਵਧੀਆ, ਠੀਕ ਹੋ? ਚਲੋ ਆਪਾਂ ਚੱਲਦੇ ਹਾਂ ਹੁਣ ਗੁਰਦੁਆਰਾ ਸਾਹਿਬ, ਪਹਿਲੇ ਗੁਰਦੁਆਰਾ ਮੱਥਾ ਟੇਕਦੇ ਹਾਂ ਤੇ ਫਿਰ ਆਪਾਂ ਮੰਮੀ ਨੂੰ ਘਰ ਛੱਡਾਂਗੇ ਤੇ ਆਪਣੇ ਸ਼ੂਜ਼ ਤੇ ਕੈਪ ਪਾ ਕੇ ਮੈਂ ਚੱਲਾਂਗਾ ਕੰਮ ਤੇ, ਕਿਉਂਕਿ ਕੰਮ ਹੈ ਤੇ ਬਹਾਰ ਹੈ, ਬਹਾਰ ਹੈ ਤੇ ਨਜ਼ਾਰੇ ਹੈ। ਆਹ ਸਾਰੇ ਹੀ ਬਿਜ਼ੀ। ਮਾਮਾ ਆ ਰਿਹਾ ਜੀ, ਅੱਜ ਨਹੀਂ ਆ ਰਿਹਾ, ਸੰਡੇ ਨੂੰ ਆਏਗਾ। ਅੱਜ ਮੈਂ ਜਾਵਾਂਗੀ ਫਿਜ਼ੀਓਥੈਰੇਪੀ ਕਰਾਉਣ। ਆਏ ਨਵੀਂ ਗੱਡੀ ਅੱਜ, ਪਾਪਾ ਕਹਿੰਦੇ ਅੱਜ ਕੰਮ ਤੇ ਲੈ ਕੇ ਜਾਈ ਗੱਡੀ। ਮੈਂ ਕਿਉਂ ਕਿਹਾ? ਮੈਂ ਲੈ ਕੇ ਜਾਣੀ ਹੈ। ਠੀਕ ਹੈ ਲੈ ਜਾਓ। ਓਕੇ ਕਿਉਂ ਜਾ ਰਹੇ ਹੋ? ਰਾਤੀ ਓਕੇ ਓਕੇ ਬੋਲ ਰਹੇ ਸੀ। ਹਾਂ ਅਨਾਜ ਨੂੰ ਜਲਦੀ ਲੈ ਕੇ ਫਿਰ ਅਸੀਂ ਫਿਜ਼ੀਓਥੈਰੇਪੀ ਕਰਾਉਣ ਜਾਣਾ। ਅਨਾਜ ਨੇ ਪਹਿਲੇ ਹੀ ਇੱਥੇ ਸਿੱਟੀਆਂ ਲਾ ਲਈਆਂ। ਦਾਦੀ ਅੱਜ ਆਈਸਕ੍ਰੀਮ ਕੱਪ ਮੈਂ ਖਾਉਂਗੀ, ਫੋਨ ਮੈਂ ਨਹੀਂ ਖਾਉਂਗੀ। ਅੱਛਾ ਉਹ ਮੈਡਮ ਪਹਿਲੇ ਹੀ ਤਿਆਰ ਹੈ ਆਪਣੀ ਮਰਜ਼ੀ ਨਾਲ, ਚਾਰ ਬਰਗਰ ਕਿੰਗ ਤੇ ਜਾਣ ਲਈ। ਚਲੋ ਬਾਕੀ ਆਪਾਂ ਹੁਣ ਚੱਲੇ ਗੁਰਦੁਆਰਾ ਸਾਹਿਬ ਤੇ ਗੁਰਦੁਆਰਾ ਸਾਹਿਬ ਜਾਵਾਂਗੇ, ਜਾ ਕੇ ਪਹਿਲੇ ਮੱਥਾ ਟੇਕ ਲਈਏ ਤੇ ਫਿਰ ਜਾਂਦੇ ਆ ਘਰ। ਮੰਮੀ ਸਵੇਰੇ ਸਵੇਰੇ ਕਾੜੇ ਵਾਲੀ ਚਾਹ ਤੇ ਪਿਲਾਤੀ ਆ, ਹੁਣ ਖਵਾਉਣਾ ਕੀ ਆ ਵੀ ਦੱਸ ਦੋ ਕੀ ਖਾਏਗਾ ਹੁਣ ਦਾ। ਯਾ ਮੇਰਾ ਕੌਰਨਫਲੈਕਸ ਖਾਣ ਦਾ ਫਿਰ ਦਿਲ ਨਹੀਂ ਬਣਦਾ ਹੈ, ਕਾੜੇ ਵਾਲੀ ਚਾਹ ਪੀ ਲਵਾਂ। ਪੂੜਾ ਬਣਾ, ਹਾਂ ਬੇਸਣ ਦਾ ਪੂੜਾ ਬਣਾ ਹੀ ਦੋਗੇ ਗਾਜਰ ਨਾਲ ਫਟਾਫਟ? ਕੱਚੇ ਕੱਟੀ ਹੋਈ ਹੈ ਬੇਸਣ ਦਾ ਪੂੜਾ। ਚਲੋ ਠੀਕ ਹੈ, ਡਨ। ਬਾਪੂ ਤੇਰੇ ਨੂੰ ਵੀ ਪਸੰਦ ਆਣ ਲੱਗ ਗਿਆ। ਚਲੋ ਚੱਲੀਏ। ਹਾਂ ਮੇਰਾ ਨਾ ਆਪਣਾ ਸ਼ੇਕ ਆਪਣੇ ਪਾਸ ਰੱਖੀ ਆਪ, ਹਮਨੇ ਆਪਕੇ ਕੋਈ ਸ਼ੇਕ ਵੇਕ ਨਹੀਂ ਪੀਨੇ। ਸੰਦਰ ਰੋਟੀ ਪੈਕ ਕਰ ਦਾਂਗੀ, ਪਿੰਡੀਆਂ ਬਣਾਤੀਆਂ ਮੰਮੀ ਬਹਿ ਕੇ। ਅੱਛਾ ਤੁਹਾਨੂੰ ਇੱਕ ਗੱਲ ਦੱਸਾਂ, ਅੱਜ ਤੋਂ 2013-12 ਦੀ ਗੱਲ ਆ, ਉਦੋਂ ਨਾ ਸਾਡੇ ਘਰੇ ਤਾਏ ਜਾਂਦੇ ਹੁੰਦੇ ਸੀ ਆਪਣੀ ਅਲੀ ਸਕੋਰਪੀਓ ਲੈ ਕੇ ਤੇ ਮੰਮੀ ਸਪੈਸ਼ਲ ਵਿੱਚ ਬਹਿ ਕੇ ਪਾਪਾ ਨੂੰ ਕਹਿੰਦੀ ਚਲੋ ਆਓ ਚੱਲੀਏ ਘੁਮਾ ਕੇ ਲਿਆਓ, ਘੁਮਾ ਕੇ ਲਿਆਓ ਮੈਨੂੰ ਉੱਚੀ ਗੱਡੀ ਤੇ ਜਦੋਂ। ਹਾਂ ਜਦੋਂ ਮੈਂ ਬੁੱਕ ਕਰਾਈ ਸੀ ਨਾ ਉਦੋਂ ਸੱਚੀ ਮੇਰਾ ਅੱਖਾਂ ਵੀ ਉਸ ਟਾਈਮ ਮੇਰੀਆਂ ਭਰ ਆਈਆਂ ਸੀ। ਮੈਂ ਕਿਹਾ ਰੱਬ ਨੇ ਇੰਨੇ ਜੋਗੇ ਕਰਤਾ ਇੱਥੇ ਤੱਕ ਪਹੁੰਚਾ ਦਿੱਤਾ, ਮੈਂ ਕਿਹਾ ਕੋਈ ਜ਼ਿਆਦਾ ਟਾਈਮ ਨਹੀਂ ਲੱਗਾ। ਕਮਾਉਣਾ ਚਾਲੂ ਕੀਤਾ 2016 'ਚ ਤੇ 2024 ਦੇ ਵਿੱਚ ਰੱਬ ਨੇ, ਮੈਂ 9-10 ਸਾਲਾਂ 'ਚ ਰੱਬ ਨੇ ਇੱਥੇ ਤੱਕ ਪਹੁੰਚਾ ਦਿੱਤਾ। ਸ਼ੁਕਰ ਆ ਉਹਦਾ, ਅੱਗੇ ਇਸ ਤੋਂ ਵੱਧ ਜਗ੍ਹਾ ਤੇ ਪਹੁੰਚਾਊਗਾ। ਬਸ ਇਹੀ ਹੈ, ਮੈਨੂੰ ਬਹੁਤ ਸ਼ੌਂਕ ਸੀ ਉੱਚੀ ਗੱਡੀ ਦਾ, ਗੱਡੀਆਂ ਤੇ ਸੀਗੀਆਂ ਲੇਕਿਨ ਉੱਚੀ ਨਹੀਂ ਸੀ। ਪਾਪਾ ਵੱਧਦੇ ਹੀ ਨਹੀਂ ਸੀ ਅੱਗੇ ਨੂੰ, ਉਹ ਖਰੀਦਦੇ ਹੀ ਨਹੀਂ ਹੁੰਦੇ ਸੀ, ਛੋਟੀ ਉੱਚੀ ਵਾਲੀ ਖਰੀਦਦੇ। ਹਾਂ ਸਵਿਫਟ ਇਹੀ ਗੱਡੀਆਂ ਤੇ ਟਿਕਰ ਰਹਿੰਦੇ ਨਹੀਂ, ਘਰ ਜਾਂਦਾ ਹਰ ਜਗ੍ਹਾ ਵੜ ਜਾਂਦੀ ਹੈ, ਇਹ ਹੋ ਜਾਂਦਾ ਉਹ ਹੋ ਜਾਂਦਾ, ਏਦਾਂ ਹੀ ਰਹੇ ਹਨਾ।
ਚਲੋ ਗੁਰਦੁਆਰਾ ਸਾਹਿਬ ਆ ਗਿਆ, ਪਹਿਲੇ ਮੱਥਾ ਟੇਕੀਏ। ਹਾਂਜੀ ਦੋਸਤੋ, ਫਿਰ ਸਤਿ ਸ਼੍ਰੀ ਅਕਾਲ, ਵੈਲਕਮ ਬੈਕ ਟੂ ਸਵੀਟ ਹੋਮ। ਮੈਂ ਆ ਗਈ। ਜਦੋਂ ਮੈਂ ਆਈ ਮੰਮੀ ਫੋਨ ਤੇ ਪਤਾ ਨਹੀਂ ਕਿਹਦੇ ਨਾਲ ਗੱਲਾਂ ਕਰ ਰਹੀ ਸੀ। ਕੌਣ ਸੀ? ਟਿੰਕੂ ਦੀਦੀ ਨਾਲ ਗੱਲਾਂ ਕਰ ਰਹੀ ਸੀ। ਅਨਾਜ ਦੇਖੋ ਆ ਰਹੀ, ਅਨਾਜ ਨੇ ਖਾਰਿਸ਼ ਕਰ ਕਰਕੇ ਇੱਧਰ ਆਪਣੇ ਪੈਰ ਤੇ ਜ਼ਖਮ ਕਰ ਲਿਆ। ਹੁਣ ਇਹਦੀ ਉਹ ਲੱਗੀ ਹੈ ਬੈਂਡੇਜ, ਫਿਰ ਮੈਨੂੰ ਕਹਿੰਦੀ ਮੇਰੀ ਪੂਰੀ ਲੱਤਾਂ ਤੇ ਆਇਲ ਲਾ ਦਿਓ। ਆਇਲ ਲਵਾ ਲਿਆ, ਆਇਲ ਲਗਾ ਲਿਆ ਤੇ ਹੁਣ ਮੈਂ ਕਿਹਾ ਤੂੰ ਪਜਾਮੀ ਉੱਪਰ ਕਰ ਲੈ, ਵਰਨਾ ਨਵੀਂ ਹੈਗੀ ਆ ਖਰਾਬ ਹੋ ਜਾਏਗੀ, ਹਨਾ, ਤੇਲ ਦੇ ਦਾਗ ਨਿਕਲਦੇ ਨਹੀਂ ਹੈਗੇ। ਕਲੇ ਲਗਾ ਕੇ ਜੁੱਤੇ ਨਾ ਕਰ ਦੇਣੀ। ਕੋਈ ਨਹੀਂ, ਹੁਣ ਉਤਾਰ ਦਾਂਗੇ। ਮੰਮੀ ਹੁਣ ਮੰਮੀ ਦੀਆਂ ਹੋ ਗਈਆਂ ਗੱਲਾਂ, ਮੰਮੀ ਪਾ ਰਹੀ ਆ ਕੱਪੜੇ ਸੁੱਕਣੇ। ਹਾਏ, ਅੱਜ ਮੈਂ 6:05 ਤੇ ਘਰੇ ਆ ਗਈ ਸੀ, ਇਸ ਟਾਈਮ ਹੋ ਰਿਹਾ 6:25। ਹਾਂਜੀ ਹਾਂਜੀ, ਕਿਉਂ ਆਓ ਮੇਰੇ ਪਾਸ? ਆ ਗਈ ਆਪਕੇ ਪਾਸ, ਬੈਠੋ ਅੰਦਰ ਚਲਤੇ ਹੈਂ। ਚੂੜੀ ਖਰਾਬ ਕਰ ਲਈ ਉਹਨੇ ਆਪਣੀ, ਹੋਰ ਲੈ ਆਏਂਗੇ। ਵਾਹ, ਕੋਈ ਚੀਜ਼ ਖਰਾਬ ਕਰ ਦੋ, ਹਮ ਹੋਰ ਲੈ ਆਏਂਗੇ, ਹੋਰ ਆ ਜਾਏਗੀ। ਵਾਹ, ਹਾਂਜੀ ਜੀਤ ਸਿੰਘ ਜੀ, ਜੀਤ ਸਿੰਘ ਜੀ ਅੰਬਾਨੀ ਜੋ ਹੈਗੇ ਨੇ, ਪੂਰਾ ਪਰਿਵਾਰ ਅੰਬਾਨੀ ਦਾ, ਤੇਰਾ ਪਰਿਵਾਰ ਹੈ, ਤੈਨੂੰ ਹੋਰ ਲੈ ਦੂਗਾ। ਕੋਈ ਗੱਲ ਨਹੀਂ, ਅਸੀਂ ਕਦੀ ਅੰਬਾਨੀ ਨਹੀਂ ਜਾਣੀ ਜਾਵਾਂਗੇ। ਦਿਲ ਅੰਬਾਨੀ ਦਾ ਹੋਣਾ ਚਾਹੀਦਾ, ਹੈ ਦਿਲ ਅੰਬਾਨੀ ਦਾ ਹੋਣਾ ਚਾਹੀਦਾ, ਦਿਲ ਵੱਡਾ ਹੋਣਾ ਚਾਹੀਦਾ। ਦੇਖੋ ਮੇਰੇ ਵੀ ਹੱਥ ਪੈ ਲੰਗਾ ਮੰਨੀ, ਮੇਰੇ ਹੱਥ ਪੈ ਲੰਗਾ ਮੰਨੀ। ਹਾਂਜੀ, ਫਿਰ ਗਾਈਜ਼ ਆਪਾਂ ਨਾ ਚਾਹ ਚੂ ਪੀ ਲਈ ਆ, ਕਿ ਟਾਈਮ ਤੇ ਸਾ ਕੀ ਹੋ ਰਿਹਾ, 7:15 ਹੋ ਰਿਹਾ, 7:30 ਹੋ ਗਿਆ। ਚਲੋ ਚਲੋ, ਡੋਂਟ ਵੇਸਟ ਟਾਈਮ। ਅਸੀਂ ਮੈਂ ਕਿਹਾ ਮੰਮੀ ਇੱਦਾਂ ਕਰੋ, ਤੁਸੀਂ ਆਪਣੇ ਕੱਪੜੇ ਨਾ ਸਰਦੀਆਂ ਦੇ ਰਖਵਾ ਲਓ, ਗਰਮੀਆਂ ਦੇ ਕਢਾ ਲਓ, ਫਿਰ ਨਾ 2 ਦਿਨ ਲਾ ਕੇ, ਕੱਲ੍ਹ ਪਰਸੋਂ ਲਾ ਕੇ, ਸ਼ਾਮੀ ਆ ਕੇ ਮੈਂ ਆਪਣੇ ਕੰਮ ਕਰ ਦੇਣੇ ਆ। ਚਲੋ ਮੰਮੀ, ਹੋ ਜਾਓ, ਗੈਟ ਸੈਟ ਰੈਡੀ, ਗੋ। ਠਮ ਠਮ ਖਾਣਾ, ਦੁੱਧ ਪੀਣਾ ਕਿਸੇ ਨੇ? ਦੁੱਧ ਮੰਮੀ, ਦੁੱਧ ਪੀਣਾ। ਚੰਡਾ ਹੈ ਤੂੰ ਮੇਰਾ, ਸੂਰਜ ਹੈ ਤੂੰ, ਓ ਮੇਰੀ ਆਖੋ ਕਾ ਤਾਰਾ ਹੈ। ਤੋ ਦੇਖੋ ਚਲੋ ਜੀ ਮੰਮੀ ਨਾਲ, ਹੁਣ ਅਸੀਂ ਸਰਦੀਆਂ ਦੇ ਕੱਪੜੇ ਰਖਵਾਨੇ ਆ, ਗਰਮੀਆਂ ਦੇ ਕਢਾਨੇ ਆ। ਬੱਲੇ ਓਏ ਹੋਏ, ਕਰੀ ਦੁਬਾਰਾ ਕਰੀ, ਬੜਾ ਸੋਹਣਾ ਕੀਤਾ। ਮੇਰੀ ਗਿੱਧਾ ਕੋਈ ਨਾਲ ਢੰਦ ਖਾਨੇ ਆ, ਕੀ ਕਰਦੇ ਆ, ਠੀਕ ਹੈ? ਕੀ ਕਹਿ ਰਹੇ ਹੋ ਮੰਮੀ? ਚਿੱਬੀ ਵੀ ਕਰਤੀ ਹੋਈ ਪਰਮਜੀਤ ਕੌਰ ਨੇ, ਪਰਮਜੀਤ ਕੌਰ ਨੇ ਅਲਮਾਰੀ ਕਰਤੀ ਚਿੱਬੀ। ਚਲੋ ਯਾਰ, ਬਹੁਤ ਭਾਰੀ ਆ ਗੱਦਾ, ਚੱਕ ਲਈਏ। ਇਹ ਗੱਦਾ ਮੇਰੇ ਦਾਦ ਦਾ ਹੈ, ਪਤਾ ਤੁਹਾਨੂੰ ਹੈ ਮੰਮੀ? ਐਡਾ ਭਾਰੀ ਹੈ ਨਾ, ਐਡਾ ਭਾਰੀ, ਕੁਛ ਨਾ ਪੁੱਛੋ ਬਸ। ਦੇਖੋ ਬਈ, 7:35 ਤੇ ਅਸੀਂ ਸ਼ੁਰੂ ਕੀਤਾ ਸੀ, 8 ਵੱਜ ਗਏ, ਮਤਲਬ 25 ਮਿੰਟ ਹੋਏ ਆ ਹੁਣ ਆਲਮੋਸਟ। ਦੇਖੋ ਸਰਦੀਆਂ ਦੇ ਕੱਪੜੇ ਸਾਰੇ ਰੱਖਤੇ ਨੇ, ਗਰਮੀਆਂ ਦੇ ਮੰਮੀ ਨੇ ਥੋੜ੍ਹੇ ਸਾਂਭਲੇ ਨੇ, ਥੋੜ੍ਹੇ ਹਜੇ ਰੱਖਣੇ ਆ। ਮੰਮੀ ਮੈਂ
ਮੰਮੀ ਨੇ ਉੱਥੋਂ ਕੱਢੇ, ਮੈਂ ਵਿੱਚ ਰੱਖੇ, ਮੈਂ ਇੱਥੋਂ ਕੱਢ ਕੇ ਦੇਈ ਜਾ ਰਹੀ ਹਾਂ ਔਰ ਮੰਮੀ ਰੱਖੀ ਜਾ ਰਹੀ ਆ। ਸੋ ਇੱਧਰ ਦੇਖੋ ਸਾਡੀ ਬੀਬੀ ਰਾਣੀ, ਇਹ ਸਾਡੀ ਬੀਬੀ ਰਾਣੀ। ਓਏ ਹੋਏ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਪੱਖੇ ਚੱਲਦੇ 'ਚ ਵੀ ਨਾ ਕੰਮ ਕਰ ਰਿਹਾ ਨਾ, ਗਰਮੀ ਲੱਗ ਰਹੀ ਆ, ਹਜੇ ਪੱਖਾ ਫੁੱਲ ਨੰਬਰ 'ਤੇ ਚੱਲ ਰਿਹਾ ਤਾਂ। ਹੁਣ ਦੇਖੋ ਪਾਪਾ ਦੇ ਵੀ ਆਲਮੋਸਟ ਨਿਕਲ ਗਏ ਨਾਲ ਕੱਪੜੇ, ਹੁਣ ਪਾਪਾ ਦੇ ਵੀ ਸਰਦੀਆਂ ਦੇ ਕੱਪੜੇ ਅੰਦਰ ਜਾ ਰਹੇ ਨੇ, ਦੇ ਦਿਓ। ਹਾਂ ਹਾਂ, ਆਹ ਦੇਖੋ ਇੰਡੀਅਨ ਘਰਾਂ ਦੇ ਹਾਲ। ਮੰਮੀ ਕਹਿ ਰਹੀ ਇੱਥੇ ਨੱਚ ਤਾਂ ਗਈ, ਬੰਦ ਹੋ ਜੇ। ਉਹ ਦੇਖ ਇੱਥੇ ਨੱਚ, ਇੱਥੇ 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 ਨੱਚ, ਹਾਂ ਨੱਚ ਯੇ ਡੁਮ ਲੱਕ ਲੱਕ ਡੁਮ ਡੁਮ ਲੱਕ ਲੱਕ ਡੁਮ ਡੁਮ ਲੱਕ ਲੱਕ ਡੁਮ ਡੁਮ ਲੱਕ। ਚਲ ਬਸ ਹੋ ਗਿਆ, ਬਹੁਤ ਹੋ ਗਿਆ, ਚਲ ਆ ਜਾ ਹੁਣ। ਚਲ ਹੁਣ ਮੰਮੀ ਅਪਾਇੰਟਮੈਂਟ ਮੰਮੀ ਨੂੰ ਪਿੱਛੇ ਹੋ ਲੈਂਦਾ ਹੀ। ਹਾਂ ਰੁਕ ਜਾ, ਮੇਰੇ ਸਿਰ ਤੇ ਨਾ ਮਾਰੀ, ਵੇਟ ਕਰ, ਰੁਕ ਜਾ। ਆਰਾਮ ਨਾਲ ਬੰਦ ਹੋ ਗਿਆ, ਦੇਖ ਲਓ ਸਾਰੇ ਮੰਮੀ ਪਾਪਾ ਦੇ ਦੋਨਾਂ ਦੇ ਇੱਕੋ ਜਗ੍ਹਾ ਹੀ ਕੱਪੜੇ ਆ ਗਏ ਸਰਦੀਆਂ ਦੇ। ਹੁਣ ਸਾਨੂੰ ਅਗਲੇ ਸਾਲ ਢੂੰਡਣ ਦੀ ਲੋੜ ਨਹੀਂ ਹੈ ਇਸ ਸਾਲ। ਅਸੀਂ ਹਾਂ ਇਸ ਸਾਲ ਅਸੀਂ ਬੜੇ ਪਰੇਸ਼ਾਨ ਹੋਏ ਸੀ, ਕਿੱਥੇ ਗਏ ਕੱਪੜੇ, ਕਿੱਥੇ ਗਏ, ਕਿਉਂਕਿ ਅਲੱਗ ਅਲੱਗ ਰੱਖੇ ਸੀ, ਐਤਕੀ ਇੱਕ ਜਗ੍ਹਾ ਹੀ ਰੱਖਤੇ। ਕੋਈ ਟੈਨਸ਼ਨ ਨਹੀਂ, ਹੁਣ ਇੱਕ ਤੀਰ ਨਾਲ ਦੋ ਦੋ ਨਿਸ਼ਾਨੇ ਹੋ ਗਏ, ਪਾਪਾ ਦੇ ਵੀ ਕੱਢ ਲਏ ਅਸੀਂ ਨਾਲ ਲੱਗਦੇ। ਮੈਂ ਕਿਹਾ ਮੰਮੀ ਪਾਪਾ ਦੇ ਵੀ ਕੱਢ ਕੇ ਕੰਮ ਖਤਮ ਕਰੋ, ਹੈਨਾ, ਜਗ੍ਹਾ ਸੀਗੀ ਤਾਂ ਰੱਖੋਗੇ, ਕਿਉਂਕਿ ਜਗ੍ਹਾ ਬਹੁਤ ਸੀ ਬੈਡ 'ਚ। ਮੈਂ ਕਿਹਾ ਦੇ ਦਿਓ, ਰੱਖੇ ਜਾਣਗੇ। ਕੰਮ ਖਤਮ ਆਪਣਾ, ਦੇਖੋ ਮੰਮੀ ਦਾ ਕੰਮ ਹੋ ਗਿਆ, ਮੇਰਾ ਲਟਕਿਆ ਪਿਆ, ਅਜੇ ਮੈਂ ਹੁਣ ਆਪਣਾ ਕਰਨਾ। ਮਤਲਬ ਬੈੱਡ ਵਾਲਾ ਹੋ ਗਿਆ ਤੇ ਅਲਮਾਰੀ 'ਚ ਹੀ ਰੱਖਣੇ ਆ, ਇਹਨਾਂ ਤੋਂ ਹੋਰ 15-20 ਮਿੰਟ ਲੱਗਣੇ ਆ ਰੱਖੇ ਜਾਣੇ ਆ ਤਾਂ ਕੰਮ ਖਤਮ। ਚਲੋ ਉੱਠੋ, ਜਲਦੀ ਉੱਠੋ, ਇਹ ਦੇਖ ਨਾ। ਚਲੋ ਲੇਟੇ ਰਹਿਣ ਦਿਓ ਤੁਸੀਂ, ਕੱਪੜੇ ਰੱਖ ਲਓ ਤਦ ਤੱਕ। ਇਹ ਹਰਜੀ ਦੇ ਕੰਮ ਵਾਲੇ ਕੱਪੜੇ ਆ ਸਾਰੇ, ਹੈ ਮੰਮੀ ਤੁਹਾਡੇ। ਓ ਹੋ, ਅਰੁਣ ਨੇ ਬੋਲ ਮਾਰੀ, ਮੰਮੀ ਤੁਹਾਡੇ ਤਾਂ ਨਾਈਟ ਸੂਟ ਹੀ ਵਾਧੂ ਆ। ਹੈ ਸੂਟਾਂ ਨਾਲ ਮੈਨੂੰ ਲੱਗਦਾ ਨਾਈਟ ਸੂਟ ਜ਼ਿਆਦਾ ਨੇ, ਹੈ ਸੂਟਾਂ ਨਾਲ ਨਾਈਟ ਸੂਟ ਹੀ ਜ਼ਿਆਦਾ ਨੇ। ਪਾਪਾ ਦੀ ਅਲਮਾਰੀ ਖਾਲੀ, ਪਾਪਾ ਨੇ ਅਲਮਾਰੀ ਖੋਲਣਾ, ਕਹਿਣਾ ਹੈ ਚਮਤਕਾਰ ਪੈਂਟਾਂ ਹੀ ਹੈਗੀਆਂ ਹੁਣ। ਇਹਨੂੰ ਕੀ ਐਵੇਂ ਰੋਂਦੀ ਕਿਉਂ ਆਈ? ਤੂੰ ਘਰ ਆ, ਮੈਂ ਘਰ ਆਵਾਂ, ਰੋਂਦੀ ਮਿਲੇਗੀ? ਲਿਪਸਟਿਕ ਦੇ ਕਿੱਦਾਂ ਹੋਏ ਨਾ, ਇੱਧਰ ਆ। ਕੋਈ ਬਾਤ ਨੀ, ਮੈਂ ਵਾਰਨਮ ਬੱਚੇ ਵਾਰਨਮ ਕਿੱਥੇ ਚੱਲੇ, ਮੈਂ ਪੱਟੀ ਕਰਾ ਦੂ, ਮੈਂ ਪੱਟੀ ਲਿਆਉ, ਘਰ ਪੇ ਲਿਆਉ, ਲੈ ਕੇ ਆਉ। ਬਸ ਨਹੀਂ ਜਾਣਾ ਡਾਕਟਰ ਪਾਸ, ਤੁਸੀਂ ਕੀ ਕੀਤਾ ਕੁੜੀ ਨੂੰ? ਕਿਆ ਲੈ ਕੇ ਆਵਾਂ? ਪੱਟੀ ਇਹਦਾ ਮੂੰਹ ਕਿਤੋਂ ਕਰ? ਇਹ ਕੁੜੀ ਵਾਰਨਮ ਬੱਚਾ ਕਿਉਂ ਫੇਰ ਕੁਛ? ਮੈਂ ਓਕੇ, ਘਰ ਵੇ ਦੀ ਵੀ ਸੁਣੀ ਦੀ ਹੁੰਦੀ ਆ। ਇਹ ਵਾਰਨਮ ਬੱਚਾ ਕਿਉਂ ਬਣਾ ਰੱਖਿਆ ਲਿਪਸਟਿਕ? ਇਧਰ ਆ, ਚੱਲ ਆ, ਲੈ ਜਾ ਆ ਰਹਾ, ਚੱਲ ਰੁਕ, ਮੈਂ ਜਾਤਾ ਹੂੰ, ਜਾ ਰਹਾ ਹੂੰ, ਮੈਂ ਜਾ ਰਹਾ ਹੂੰ, ਜਾ ਰਹਾ ਹੂੰ। ਚੀਕੂ ਖਾਏਗੀ? ਚੀਕੂ ਖਾਣਾ? ਚੀਕੂ ਨਹੀਂ ਖਾਣਾ, ਮੈਂ ਨੇ ਖਾਣਾ। ਮੰਮੀ ਆਪ ਖਾਓਗੇ? ਹੈ ਜਾ ਰਹਾ ਹੂੰ, ਲੈ ਖੜਾ ਹੋ ਗਿਆ, ਜਾ ਰਹਾ ਹੂੰ। ਬਈ ਅਸੀਂ ਨਾ 7:30 ਦੇ ਲੱਗੇ ਸੀਗੇ, 8 ਤੱਕ ਆਲਮੋਸਟ ਮੰਮੀ ਦਾ ਸਭ ਡਨ ਹੋ ਗਿਆ ਸੀ। ਉਸ ਤੋਂ ਬਾਅਦ ਮੈਂ ਕਿਹਾ ਚੱਲ ਮਨਾ ਜਸਮੀਤ ਕੌਰ ਆਪਣਾ ਵੀ ਕਰ ਲੈ, ਲੱਗੇ ਹੱਥ ਤੇ ਸਾਰਾ ਕੁਛ ਕਰਤਾ ਆ, ਆਪਣੇ ਵੀ ਸਰਦੀਆਂ ਦੇ ਸਾਰੇ ਕੱਪੜੇ ਰੱਖ ਕੇ ਗਰਮੀਆਂ ਦੇ ਕੱਢ ਲਏ ਆ, ਚੱਦਰ ਵੀ ਗਰਮੀਆਂ ਵਾਲੀ ਵਿਛਾਤੀ ਆ,
ਹਨਾ ਸਾਰਾ ਕੰਮ ਹੋ ਗਿਆ, ਜੀਤ ਆਏ ਜੀਤ ਦੇ ਕੱਢਤੇ ਕੱਪੜੇ, ਮੈਂ ਕਿਹਾ ਹਾਂਜੀ, ਕਹਿੰਦੇ ਸ਼ੁਕਰ ਹੈ ਸਭ ਫਸਟ ਕਲਾਸ ਹੋ ਗਿਆ ਸਾਰੇ, ਗਰਮੀਆਂ ਦੇ ਨਾਈਟ ਸੂਟ ਵਗੈਰਾ ਸਭ ਕੁਛ ਕੱਢ ਲਿਆ ਹੈਗਾ, ਅਤੇ ਸੂਟ ਵੀ ਕੱਢ ਲਏ ਜਿਹੜੇ ਸਵਾਣੇ ਆ ਨਾ, ਮੈਂ ਹੁਣੇ ਤੁਹਾਨੂੰ ਦਿਖਾਊਂਗੀ ਕਿਹੜੇ ਕਿਹੜੇ ਸੂਟ ਕੱਢੇ ਆ, ਠੀਕ ਹੈ। ਜਿੱਦਾਂ ਮੈਂ ਹੁਣ ਔਫਿਸ ਵੀ ਜਾਣਾ ਹੁੰਦਾ ਰੋਜ਼, ਔਫਿਸ ਵੀ ਮੈਂ ਪਾ ਕੇ ਜਾ ਸਕਾਂ, ਹੈ ਨਾ। ਉੱਦਾਂ ਦੇ ਤੁਸੀਂ ਦੇਖਿਆ ਜੀਤ ਆਏ ਸੀਗੇ, ਜੀਤ ਦੇ ਆਉਂਦੇ ਆ ਨਾਲ ਦੇ ਰੋਣਾ ਪਿੱਟਣਾ ਪਾਤਾ ਵਿਚਾਰੇ ਨੂੰ, 2 ਮਿੰਟ ਨਹੀਂ ਬਹਿਣ ਦਿੱਤਾ, ਹੁਣ ਇਹਦੇ ਲਈ ਬੈਂਡਡ ਲੈਣ ਗਿਆ, ਨਾਲ ਕਹਿੰਦੇ ਤੇਰੇ ਲਈ ਕੁਛ ਖਾਣ ਨੂੰ ਲੈ ਕੇ ਆਉਣਾ, ਦੇਖਦੇ ਆ ਕੀ ਲੈ ਕੇ ਆਉਂਦੇ ਆ। ਅਤੇ 10:10 ਹੋ ਰਿਹਾ, ਮੰਮੀ ਕਹਿੰਦੇ ਮੈਂ ਜੋ ਹੈ ਪਾਲਕ ਪਈ ਸੀ, ਪਾਲਕ ਵਾਲਾ ਆਟਾ ਗੁੰਦੀਆਂ, ਪੂੜੀਆਂ ਬਣਾਵਾਂਗੇ, ਬੜੀਆਂ ਸਵਾਦ ਪਾਉਂਦੀਆਂ, ਮਜ਼ਾ ਆ ਜਾਂਦਾ ਖਾ ਕੇ। ਹੁਣ ਦੇਖਦੇ ਆ ਜੀਤ ਕੀ ਲੈ ਕੇ ਆਉਂਦੇ, ਨਹੀਂ ਤਾਂ ਆਪਾਂ ਦੁੱਧ ਗਰਮ ਕਰਾਂਗੇ ਨਾਲ ਪੂਰੀ ਤਲਾਂਗੇ, ਮਤਲਬ ਪੂਰੀ ਬਣਾਵਾਂਗੇ ਅਤੇ ਖਾ ਲਵਾਂਗੇ, ਹੈ ਮੰਮੀ। ਬਸ ਹੁਣ ਪਤਾ ਕੀ ਰਹਿ ਗਿਆ, ਸਾਰਾ ਹੱਥ ਹੀ ਲੰਘ ਗਿਆ, ਪੂਛ ਰਹਿ ਗਈ। ਮੈਂ ਦੱਸਦੀ ਹਾਂ, ਜਿਹੜੇ ਸਵੈਟਰ ਹੈ ਨਾ ਸਾਡੇ ਪਾਉਣ ਵਾਲੇ, ਹੁਣ ਇੱਥੇ ਰੱਖਿਆ, ਹੁਣ ਮਤਲਬ ਕੁਰਸੀ ਖਾਲੀ ਹੋ ਗਈ ਸੀਗੀ, ਹੁਣ ਫਿਰ ਭਰ ਗਈ ਆ, ਇਹ ਕੱਲ੍ਹ ਫਿਰ ਖਾਲੀ ਹੋ ਜਾਣੀ ਆ, ਸਿਰਫ ਇਹ ਰੱਖਣੇ ਆ, ਇਹ ਜਾਣਗੇ ਉੱਧਰ ਹਰਜੀ ਵਾਲੇ ਕਮਰੇ ਵਾਲੇ ਬੈੱਡ 'ਚ। ਅਤੇ ਹੁਣ ਥੱਕ ਗਏ ਸੀਗੇ, ਮੰਮੀ ਤਾਂ ਕਹਿ ਰਹੀ ਸੀ ਹੁਣੇ ਰੱਖ ਦਿਆ, ਮੈਂ ਕਿਹਾ ਮੰਮੀ ਨੂੰ ਕੱਲ੍ਹ ਰੱਖਾਂਗੇ ਆਪਾਂ ਸ਼ਾਮੀ, ਕੱਲ੍ਹ ਮੈਂ ਆ ਕੇ ਰੱਖਵਾ ਦੂੰਗੀ, ਹਾਂ ਨਾਲ ਮਿਲ ਕੇ ਰੱਖ ਲਾਂਗੇ ਦੋਨੋਂ। ਇਹ ਕੀ ਕੀਤਾ, ਲੈ ਹਟਾ ਤਾ ਸਨੈਪਚੈਟ, ਸਨੈਪਚੈਟ 'ਤੇ ਨਾ ਆਪਣੀ ਫੋਟੋਜ਼ ਹੀ ਕਰਦੀ ਆ ਬਸ, ਬਣਾਉਂਦੀ ਆ ਇੱਦਾਂ ਕਰਕੇ, ਬਸ ਇੰਨਾ ਕੁ ਕੰਮ ਹੈ। ਹੋਰ ਫਿਰ ਮੰਮੀ, ਮੰਮੀ ਤੁਸੀਂ ਗੱਲਾਂ ਬੜਾ ਡੀਪ ਸਵਾਇਆ। ਪਿੱਛੇ ਗਿਆ ਨਾ ਕੁਛ, ਹੈ ਨਾ, ਬਸ ਇਹਦਾ ਗਲਾ ਬੜਾ ਡੀਪ ਹੈ, ਪਿੱਛੇ ਦਾ ਗਲਾ ਬੜਾ, ਅੱਗੇ ਦਾ ਉਹਨਾਂ ਛੋਟਾ ਬਣਾਇਆ, ਸਾਰੀ ਕਸਰ ਪਿੱਛੇ ਕੱਢਤੀ ਮੰਮੀ ਉਹਨੇ, ਹੈ ਅਗਲਾ ਛੋਟਾ ਬਣਾ ਕੇ ਸਾਰੀ ਕਸਰ ਪਿੱਛੇ ਕੱਢਤੀ, ਸਹੀ ਹੈ ਨਾ। ਹਾਂਜੀ, ਕੀ ਹਾਲ ਚਾਲ ਸੋਹਣਿਆ, ਉਹ ਸੋਹਣਿਆ, ਉਹ ਸੋਹਣਿਆ, ਸੋਹਣਿਆ ਕੀ ਹਾਲ ਚਾਲ, ਕਿਆ ਤੁਹਾਡਾ ਹੀ ਖਿਆਲ, ਕਿਆ ਪਹਿਲੇ ਦੱਸ ਕੀ ਹਾਲ ਚਾਲ, ਆਪ ਬਣਾਓ, ਮੇਰੇ ਕੋ ਨਹੀਂ ਆਤਾ, ਮੇਰੇ ਕੋ ਨਹੀਂ ਆਤਾ, ਆਪ ਕਰੋ, ਮੇਰੇ ਕੋ ਵੀ ਨਹੀਂ ਆਤਾ, ਨਹੀਂ ਆਤਾ, ਐਵੇਂ ਆਤਾ, ਆਪਣੀ ਮਰਜ਼ੀ ਨਾਲ ਹੀ ਆਤਾ। ਸਕੋਰ ਦੇ ਕਹਿਣ ਤੇ ਆਪਾਂ ਲੈ ਆਏ ਸੀਗੇ ਪੱਟੀ ਸੈਫਰੋਮਾਈਸਿਨ ਕਾਟਨ, ਤੇ ਨਾ ਸਕੋਰ ਦੀ ਕਰਤੀ ਫੇਰ ਪੱਟੀ, ਲਓ ਜੀ ਪੱਟੀ ਹੋ ਗਈ ਨਾ ਸਕੋਰ ਦੇ ਪੈਰ ਤੇ, ਇੱਥੇ ਹਲਕੀ ਸੱਟ ਲੱਗੀ ਸੀ, ਕੋਈ ਗੱਲ, ਚੱਲ ਪਹਿਲਾ ਚੱਪਲ ਪਾ ਕੇ ਦਿਖਾਓ, ਚਲੋ ਬਹੁਤ ਟਾਈਟ ਟੁਇਟ ਕੁਛ ਵੀ ਨਹੀਂ ਹੈ, ਚੱਲ ਚੱਪਲ ਪਾ, ਉਹ ਇਸ ਪੈਰ, ਹਾਂ ਚੱਲ ਵੈਰੀ ਗੁੱਡ, ਸ਼ੁਕਰ ਹੈ ਪਤਾ ਲੱਗ ਗਿਆ, ਲੈਫਟ ਰਾਈਟ ਤੇਰਾ, ਚੱਲ ਜਾ ਆ ਜਾ, ਓਏ ਪੱਟੀ ਹੋ ਗਈ, ਓਏ ਓਏ ਜਸਮੀਤ ਪੱਟੀ ਹੋ ਗਈ, ਹਾਂ
ਹਾਂਜੀ ਫਿਰ ਤੁਸੀਂ ਦੇਖਿਆ ਅਨਾਸ ਕੌਰ ਤੇ ਪੱਟੀ ਹੋਈ ਹੈ। ਵੈਸੇ ਜ਼ਖਮ ਉਹਦੇ ਬਿਲਕੁਲ ਥੋੜਾ ਜਿਹਾ ਸੀਗਾ, ਜਿਆਦਾ ਨਹੀਂ ਸੀ, ਪਰ ਬੱਚਾ ਹੈ ਨਾ, ਬੱਚਾ ਹੈ ਨਾ, ਬੱਚਾ ਕਹਿੰਦਾ ਹੈ ਕਿ ਬਈ ਮੇਰੇ ਚੋਟ ਲੱਗੀ ਆ, ਹੈ ਨਾ, ਮੇਰੇ ਪੱਟੀ ਕਰੋ। ਫਿਰ ਜੀ ਸਪੈਸ਼ਲ ਗਏ, ਕਰੀਮ ਖਰੀਦ ਕੇ, ਪੱਟੀ ਖਰੀਦ ਕੇ, ਕੋਟਨ ਖਰੀਦ ਕੇ ਲੈ ਕੇ ਆਏ ਤੇ ਉਹਦੇ ਪੱਟੀ ਕੀਤੀ ਤੇ ਹੁਣ ਉਹ ਗਈ ਹੈ। ਸੋ ਗਾਈਜ਼ ਮੈਂ ਤੁਹਾਨੂੰ ਦੱਸਾਂ, 12:30 ਵੱਜ ਗਏ ਅਤੇ ਖੁਸ਼ਖਬਰੀ ਦੀ ਗੱਲ ਦੱਸਾਂ, ਸਾਡੀ ਕੜੀਆਂ 'ਚ ਸੈੱਲ ਪੈ ਗਏ ਨੇ, ਇਹਦੇ 'ਚ ਵੀ ਪੈ ਗਏ, ਬਾਰਲੀ 'ਚ ਵੀ ਪੈ ਗਏ। ਅਤੇ ਤੁਸੀਂ ਟਾਈਮ ਦੇਖ ਸਕਦੇ ਹੋ ਕੀ ਹੋਇਆ। ਆਪਾਂ ਥੋੜ੍ਹਾ ਜਿਹਾ ਪਰੇਸ਼ਾਨ ਸੀ ਯਾਰ, ਅਗਰ ਤੁਹਾਡੇ ਵੀ ਪ੍ਰੋਬਲਮ ਆ ਰਹੀ ਹੈ ਮੈਨੂੰ ਦੱਸਿਓ ਜ਼ਰੂਰ ਕਮੈਂਟ ਕਰਕੇ। ਇੰਸਟਾ 'ਤੇ 2x 'ਤੇ ਰੀਲ ਰਿਕਾਰਡ ਪੂਰੀ ਹੁੰਦੀ ਹੈ, ਪਰ ਜਦੋਂ ਰਿਕਾਰਡ ਹੋ ਕੇ ਵੀਡੀਓ ਬਣ ਜਾਂਦੀ ਹੈ ਤਾਂ ਬਿਲਕੁਲ ਅੱਧੀ ਬਣਦੀ ਹੈ। ਮਤਲਬ ਅਗਰ 12 ਸੈਕਿੰਡ ਦੀ ਵੀਡੀਓ ਹੈ ਤਾਂ 4-5 ਸੈਕਿੰਡ ਦੀ ਆਉਂਦੀ ਹੈ। ਕਿ ਤੁਹਾਡੇ ਨਾਲ ਵੀ ਇਹ ਦਿੱਕਤ ਹੋ ਰਹੀ ਕਿਉਂਕਿ ਸਾਡੇ ਨਾਲ ਹੋ ਰਹੀ ਹੈ, ਰੀਲਸ ਬਣ ਨਹੀਂ ਪਾ ਰਹੀਆਂ। ਅਤੇ ਹੁਣ ਆਪਾਂ ਸੋਚ ਰਹੇ ਸੀਗੇ ਕਿ 1x 'ਤੇ ਹੀ ਆਪਾਂ ਦੇਖਦੇ ਹਾਂ, ਮੋਰਨਿੰਗ ਟਰਾਈ ਕਰਾਂਗੇ ਬਣਾਉਣ ਦੀ, ਹੈ ਨਾ, ਕਿ ਬਣ ਜੇ। ਅਤੇ ਬਸ ਉਹਦੇ 'ਚ ਹੀ ਥੋੜ੍ਹੇ ਜਿਹੇ ਲੱਗੇ ਹੋਏ ਸੀ ਤਾਂ ਵਲੋਗ ਵੀ ਬਣਿਆ। ਕਰਦੇ ਕਰਦੇ 12:30 ਹੋ ਗਏ, ਹੁਣੇ ਜਸਟ ਅਸੀਂ ਦੁੱਧ ਵਗੈਰਾ ਪੀ ਕੇ ਹਟਿਆ। ਅਤੇ ਮੈਂ ਤੁਹਾਨੂੰ ਸੂਟ ਦਿਖਾਉਣੇ ਸੀਗੇ, ਹੁਣ ਮੈਂ ਤੁਹਾਨੂੰ ਕੱਲ੍ਹ ਦਿਖਾਉਂਗੀ, ਠੀਕ ਹੈ, ਕਿਉਂਕਿ ਹੁਣ ਟਾਈਮ ਬਹੁਤ ਜ਼ਿਆਦਾ ਹੋ ਗਿਆ, ਸਵੇਰੇ ਕੰਮ 'ਤੇ ਵੀ ਜਾਣਾ ਆ, ਨੀਂਦ ਵੀ ਆਈ ਹੋਈ ਆ। ਅਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਪਤਾ ਨਹੀਂ ਮੈਂ ਤੁਹਾਨੂੰ ਸ਼ਾਇਦ ਦੱਸਤਾ ਨਾ ਕਿ ਮੈਂ ਵੀ ਆਪਣੇ ਵੀ ਕੱਪੜੇ ਸਾਂਭਤੇ, ਹੈ ਨਾ। ਹਾਂ ਦੱਸਤਾ, ਮੈਂ ਆਪਣੇ ਨਾਲ ਲੱਗਦੇ ਆਪਣੇ ਵੀ ਜੀਤ ਦੇ ਸਭ ਦੇ ਕੱਪੜੇ ਕੱਢਤੇ ਹੋਏ ਆ ਸਰਦੀਆਂ ਦੇ ਅੰਦਰ, ਪਰ ਗਰਮੀਆਂ ਦੇ ਬਾਅਦ ਹੁਣ ਆਰਾਮ ਨਾਲ ਜਿੱਦਾਂ ਮਰਜ਼ੀ ਕੱਢ ਕੱਢ ਕੇ ਪਾਓ, ਟੈਨਸ਼ਨ ਖਤਮ। 2.5 ਘੰਟੇ ਜ਼ਰੂਰ ਲੱਗੇ ਲੇਕਿਨ ਕੰਮ ਹੋ ਗਿਆ, ਅਤੇ ਅੱਜ ਹੱਲਾ ਸ਼ੇਰੀ ਮਾਰ ਹੀ ਲਈ, ਹੈ ਨਾ। ਜੇ ਮੰਮੀ ਦੇ ਨਾ ਕੱਢਣ ਲੱਗਦੀ ਤਾਂ ਸ਼ਾਇਦ ਆਪਣੇ ਵੀ ਨਾ ਕੱਢਦੀ, ਮੰਮੀ ਦੇ ਕੱਢਣੇ ਸਟਾਰਟ ਕਰਵਾਏ ਉਹਨਾਂ ਦੇ ਨਾਲ ਨਾਲ, ਫਿਰ ਮੈਂ ਆਪਣੇ ਵੀ ਕੱਢ ਲਏ। ਅਤੇ ਬਾਕੀ ਅਗਲੇ ਵਲੋਗ ਦਾ ਇੱਥੇ ਹੀ ਐਂਡ ਕਰਦੇ ਹਾਂ, ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗਾ ਹੋਊਗਾ। ਅਤੇ ਜੇ ਵਧੀਆ ਲੱਗਾ ਹੋਊਗਾ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਓ, ਇੰਸਟਾਗ੍ਰਾਮ 'ਤੇ ਸਾਨੂੰ ਫੋਲੋ ਕਰ ਦਿਓ। ਮਿਲਦੇ ਹਾਂ ਤੁਹਾਨੂੰ ਕੱਲ੍ਹ ਇੱਕ ਹੋਰ ਵਧੀਆ ਜਿਹੇ ਵਲੋਗ ਦੇ ਨਾਲ। ਬਾਏ ਬਾਏ।